वाहिगुरु जी का खालसा, वाहिगुरु जी की फतेह। अज श्रोमणी गुरुद्वारा प्रबंधक कमेटी के बहुत सारे मैंबर साहबान और प्रधान श्रोमणी गुरुद्वारा प्रबंधक कमेटी श्री अकाल तख्त साहब से आए हैं। पिछले दिन ही सीएम हाउस के श्री गुरु ग्रंथ साहब सच्चे पातशाह जी का पावन स्वरूप पालकी साहब के विच गया और जो पालकी साहब जा रही है तो पालकी साहब की जी तलाशी जी है वो सिक्योरिटी वाले जोड़े उत्थे लड़के से उन्होंने वालों ले गई है। ये मंदभागी गल है, ये नहीं होनी चाहिए सी, क्योंकि श्री गुरु ग्रंथ साहब जी साढ़े सर्वोपरि सर्वोपरि इष्ट ने। जिन्ना श्री गुरु ग्रंथ साहब जी का सत्कार वध तो वध सिख कर सकता है करना चाहिए है। तो पालकी साहब वाली गड्डी दी जिहड़ी है वो तलाशी लैनी ये किसी ढंग दे नाल वाजिब नहीं है। जिहड़े अरेंजमेंट कर रहे सी उन्हां नूं भी इस पासे जिहड़ा पहलों ही ध्यान देने की वड्डी जरूरत सी कि वह पहलों ही इनफॉर्म कर दे कि गुरु ग्रंथ साहब महाराज का स्वरूप आना है तो कोई रुकावट जिहड़ी है रस्ते दे विच नहीं होनी चाहिए। यह मंदभागी गल है, ये नहीं होनी चाहिए सी। तो हर सिख का ही जिहड़ा मन है इहोजियां घटनावां दे नाल दुखद है, जो श्रोमणी गुरुद्वारा प्रबंधक कमेटी के मैंबरां ने चिंता व्यक्त की है। मैं समझदा हर सिख ही श्री गुरु ग्रंथ साहब जी के मान सन्मान में जो ढा लगती है तो चिंतित होंगे। वाहेगुरू जी का खालसा, वाहेगुरू जी की फतेह। अज श्रोमणी गुरुद्वारा प्रबंधक कमेटी के बहुत सारे मैंबर साहबान और प्रधान श्रोमणी गुरुद्वारा प्रबंधक कमेटी श्री अकाल तख्त साहब से आए हैं। पिछले दिन ही सीएम हाउस के श्री गुरु ग्रंथ साहब सच्चे पातशाह जी का पावन स्वरूप पालकी साहब के विच गया और जो पालकी साहब जा रही है तो पालकी साहब की जी तलाशी जी है वो सिक्योरिटी वाले जोड़े उत्थे लड़के से उन्होंने वालों ले गई है। ये मंदभागी गल है, ये नहीं होनी चाहिए सी, क्योंकि श्री गुरु ग्रंथ साहब जी साढ़े सर्वोपरि सर्वोपरि इष्ट ने। जिन्ना श्री गुरु ग्रंथ साहब जी का सत्कार वध तो वध सिख कर सकता है करना चाहिए। तो पालकी साहब वाली गड्डी दी जिहड़ी है वो तलाशी लैनी ये किसी ढंग दे नाल वाजिब नहीं है। जिहड़े अरेंजमेंट कर रहे सी उन्हां नूं भी इस पासे जिहड़ा पहलों ही ध्यान देने की वड्डी जरूरत सी कि वह पहलों ही इनफॉर्म कर दे कि गुरु ग्रंथ साहब महाराज का स्वरूप आना है तो कोई रुकावट जिहड़ी है रस्ते दे विच नहीं होनी चाहिए। यह मंदभागी गल है, ये नहीं होनी चाहिए सी। तो हर सिख का ही जिहड़ा मन है इहोजियां घटनावां दे नाल दुखद है, जो श्रोमणी गुरुद्वारा प्रबंधक कमेटी के मैंबरां ने चिंता व्यक्त की है। मैं समझदा हर सिख ही श्री गुरु ग्रंथ साहब जी के मान सन्मान में जो ढा लगती है तो चिंतित होंगे। वाहिगुरू जी का खालसा, वाहिगुरू जी की फतेह। अज श्रोमणी गुरुद्वारा प्रबंधक कमेटी के बहुत सारे मैंबर साहबान और प्रधान श्रोमणी गुरुद्वारा प्रबंधक कमेटी श्री अकाल तख्त साहब से आए हैं। पिछले दिन ही सीएम हाउस के श्री गुरु ग्रंथ साहब सच्चे पातशाह जी का पावन स्वरूप पालकी साहब के विच गया और जो पालकी साहब जा रही है तो पालकी साहब की जी तलाशी जी है वो सिक्योरिटी वाले जोड़े उत्थे लड़के से उन्होंने वालों ले गई है। ये मंदभागी गल है, ये नहीं होनी चाहिए सी, क्योंकि श्री गुरु ग्रंथ साहब जी साढ़े सर्वोपरि सर्वोपरि इष्ट ने। जिन्ना श्री गुरु ग्रंथ साहब जी का सत्कार वध तो वध सिख कर सकता करना चाहिए। तो पालकी साहब वाली गड्डी दी जिहड़ी है वो तलाशी लैनी ये किसी ढंग दे नाल वाजिब नहीं है। जिहड़े अरेंजमेंट कर रहे सी उन्हां नूं भी इस पासे जिहड़ा पहलों ही ध्यान देने की वड्डी जरूरत सी कि वह पहलों ही इनफॉर्म कर दे कि गुरु ग्रंथ साहब महाराज का स्वरूप आना है तो कोई रुकावट जिहड़ी है रस्ते दे विच नहीं होनी चाहिए। यह मंदभागी गल है, ये नहीं होनी चाहिए सी। तो हर सिख का ही जिहड़ा मन है इहोजियां घटनावां दे नाल दुखद है, जो श्रोमणी गुरुद्वारा प्रबंधक कमेटी के मैंबरां ने चिंता व्यक्त की है। मैं समझदा हर सिख ही श्री गुरु ग्रंथ साहब जी के मान सन्मान में जो ढा लगती है तो चिंतित होंगे। वाहिगुरू जी का खालसा, वाहिगुरू जी की फतेह। अज श्रोमणी गुरुद्वारा प्रबंधक कमेटी के बहुत सारे मैंबर साहबान और प्रधान श्रोमणी गुरुद्वारा प्रबंधक कमेटी श्री अकाल तख्त साहब से आए हैं। पिछले दिन ही सीएम हाउस के श्री गुरु ग्रंथ साहब सच्चे पातशाह जी का पावन स्वरूप पालकी साहब के विच गया और
ਜਦੋਂ ਪਾਲਕੀ ਸਾਹਿਬ ਜਾ ਰਹੀ ਹੈ ਅਤੇ ਪਾਲਕੀ ਸਾਹਿਬ ਦੀ ਜਿਹੜੀ ਤਲਾਸ਼ੀ ਜਿਹੜੀ ਹੈ ਉਹ ਸਿਕਿਉਰਿਟੀ ਵਾਲੇ ਜਿਹੜੇ ਉੱਥੇ ਲੜਕੇ ਸੀ ਉਹਨਾਂ ਵੱਲੋਂ ਲਈ ਗਈ। ਇਹ ਮੰਦਭਾਗੀ ਗੱਲ ਹੈ, ਇਹ ਨਹੀਂ ਹੋਣੀ ਚਾਹੀਦੀ ਸੀ, ਕਿਉਂਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਸਰਵੋਪਰੀ ਸਰਵੋਪਰੀ ਇਸ਼ਟ ਨੇ। ਜਿੰਨਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਵੱਧ ਤੋਂ ਵੱਧ ਸਿੱਖ ਕਰ ਸਕਦਾ ਕਰਨਾ ਚਾਹੀਦਾ। ਅਤੇ ਪਾਲਕੀ ਸਾਹਿਬ ਵਾਲੀ ਗੱਡੀ ਦੀ ਜਿਹੜੀ ਹੈ ਉਹ ਤਲਾਸ਼ੀ ਲੈਣੀ ਇਹ ਕਿਸੇ ਢੰਗ ਦੇ ਨਾਲ ਵਾਜਬ ਨਹੀਂ ਹੈ। ਜਿਹੜੇ ਅਰੇਂਜਮੈਂਟ ਕਰ ਰਹੇ ਸੀ ਉਹਨਾਂ ਨੂੰ ਵੀ ਇਸ ਪਾਸੇ ਜਿਹੜਾ ਪਹਿਲਾਂ ਹੀ ਧਿਆਨ ਦੇਣ ਦੀ ਵੱਡੀ ਜ਼ਰੂਰਤ ਸੀ ਕਿ ਉਹ ਪਹਿਲਾਂ ਹੀ ਇਨਫੋਰਮ ਕਰਦੇ ਕਿ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਆਉਣਾ ਅਤੇ ਕੋਈ ਰੁਕਾਵਟ ਜਿਹੜੀ ਹੈ ਰਸਤੇ ਦੇ ਵਿੱਚ ਨਹੀਂ ਆਉਣੀ ਚਾਹੀਦੀ। ਇਹ ਮੰਦਭਾਗੀ ਗੱਲ ਹੈ, ਇਹ ਨਹੀਂ ਹੋਣੀ ਚਾਹੀਦੀ ਸੀ। ਅਤੇ ਹਰ ਸਿੱਖ ਦਾ ਹੀ ਜਿਹੜਾ ਮਨ ਹੈ ਇਹੋ ਜਿਹੀਆਂ ਘਟਨਾਵਾਂ ਦੇ ਨਾਲ ਦੁਖਦਾ ਹੈ। ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੇ ਚਿੰਤਾ ਵਿਅਕਤ ਕੀਤੀ ਹੈ, ਮੈਂ ਸਮਝਦਾ ਹਰ ਸਿੱਖ ਹੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਾਨ ਸਨਮਾਨ ਨੂੰ ਜਦੋਂ ਢਾਹ ਲੱਗਦੀ ਹੈ ਤਾਂ ਚਿੰਤਿਤ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਹੁਤ ਸਾਰੇ ਮੈਂਬਰ ਸਾਹਿਬਾਨ ਔਰ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ 'ਤੇ ਆਏ ਹੋ। ਪਿਛਲੇ ਦਿਨੀ CM ਹਾਊਸ ਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪਾਵਨ ਸਰੂਪ ਪਾਲਕੀ ਸਾਹਿਬ ਦੇ ਵਿੱਚ ਗਿਆ, ਔਰ ਜਦੋਂ ਪਾਲਕੀ ਸਾਹਿਬ ਜਾ ਰਹੀ ਹੈ ਅਤੇ ਪਾਲਕੀ ਸਾਹਿਬ ਦੀ ਜਿਹੜੀ ਤਲਾਸ਼ੀ ਜਿਹੜੀ ਹੈ ਉਹ ਸਿਕਿਉਰਿਟੀ ਵਾਲੇ ਜਿਹੜੇ ਉੱਥੇ ਲੜਕੇ ਸੀ ਉਹਨਾਂ ਵੱਲੋਂ ਲਈ ਗਈ। ਇਹ ਮੰਦਭਾਗੀ ਗੱਲ ਹੈ, ਇਹ ਨਹੀਂ ਹੋਣੀ ਚਾਹੀਦੀ ਸੀ, ਕਿਉਂਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਸਰਵੋਪਰੀ ਸਰਵੋਪਰੀ ਇਸ਼ਟ ਨੇ। ਜਿੰਨਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਵੱਧ ਤੋਂ ਵੱਧ ਸਿੱਖ ਕਰ ਸਕਦਾ ਕਰਨਾ ਚਾਹੀਦਾ। ਅਤੇ ਪਾਲਕੀ ਸਾਹਿਬ ਵਾਲੀ ਗੱਡੀ ਦੀ ਜਿਹੜੀ ਹੈ ਉਹ ਤਲਾਸ਼ੀ ਲੈਣੀ ਇਹ ਕਿਸੇ ਢੰਗ ਦੇ ਨਾਲ ਵਾਜਬ ਨਹੀਂ ਹੈ। ਜਿਹੜੇ ਅਰੇਂਜਮੈਂਟ ਕਰ ਰਹੇ ਸੀ ਉਹਨਾਂ ਨੂੰ ਵੀ ਇਸ ਪਾਸੇ ਜਿਹੜਾ ਪਹਿਲਾਂ ਹੀ ਧਿਆਨ ਦੇਣ ਦੀ ਵੱਡੀ ਜ਼ਰੂਰਤ ਸੀ ਕਿ ਉਹ ਪਹਿਲਾਂ ਹੀ ਇਨਫੋਰਮ ਕਰਦੇ ਕਿ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਆਉਣਾ ਅਤੇ ਕੋਈ ਰੁਕਾਵਟ ਜਿਹੜੀ ਹੈ ਰਸਤੇ ਦੇ ਵਿੱਚ ਨਹੀਂ ਆਉਣੀ ਚਾਹੀਦੀ। ਇਹ ਮੰਦਭਾਗੀ ਗੱਲ ਹੈ, ਇਹ ਨਹੀਂ ਹੋਣੀ ਚਾਹੀਦੀ ਸੀ। ਅਤੇ ਹਰ ਸਿੱਖ ਦਾ ਹੀ ਜਿਹੜਾ ਮਨ ਹੈ ਇਹੋ ਜਿਹੀਆਂ ਘਟਨਾਵਾਂ ਦੇ ਨਾਲ ਦੁਖਦਾ ਹੈ। ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੇ ਚਿੰਤਾ ਵਿਅਕਤ ਕੀਤੀ ਹੈ, ਮੈਂ ਸਮਝਦਾ ਹਰ ਸਿੱਖ ਹੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਾਨ ਸਨਮਾਨ ਨੂੰ ਜਦੋਂ ਢਾਹ ਲੱਗਦੀ ਹੈ ਤਾਂ ਚਿੰਤਿਤ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਹੁਤ ਸਾਰੇ ਮੈਂਬਰ ਸਾਹਿਬਾਨ ਔਰ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ 'ਤੇ ਆਏ ਹੋ। ਪਿਛਲੇ ਦਿਨੀ CM ਹਾਊਸ ਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪਾਵਨ ਸਰੂਪ ਪਾਲਕੀ ਸਾਹਿਬ ਦੇ ਵਿੱਚ ਗਿਆ, ਔਰ ਜਦੋਂ ਪਾਲਕੀ ਸਾਹਿਬ ਜਾ ਰਹੀ ਹੈ ਅਤੇ ਪਾਲਕੀ ਸਾਹਿਬ ਦੀ ਜਿਹੜੀ ਤਲਾਸ਼ੀ ਜਿਹੜੀ ਹੈ ਉਹ ਸਿਕਿਉਰਿਟੀ ਵਾਲੇ ਜਿਹੜੇ ਉੱਥੇ ਲੜਕੇ ਸੀ ਉਹਨਾਂ ਵੱਲੋਂ ਲਈ ਗਈ। ਇਹ ਮੰਦਭਾਗੀ ਗੱਲ ਹੈ, ਇਹ ਨਹੀਂ ਹੋਣੀ ਚਾਹੀਦੀ ਸੀ, ਕਿਉਂਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਸਰਵੋਪਰੀ ਸਰਵੋਪਰੀ ਇਸ਼ਟ ਨੇ। ਜਿੰਨਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਵੱਧ ਤੋਂ ਵੱਧ ਸਿੱਖ ਕਰ ਸਕਦਾ ਕਰਨਾ ਚਾਹੀਦਾ। ਅਤੇ ਪਾਲਕੀ ਸਾਹਿਬ ਵਾਲੀ ਗੱਡੀ ਦੀ ਜਿਹੜੀ ਹੈ ਉਹ ਤਲਾਸ਼ੀ ਲੈਣੀ ਇਹ ਕਿਸੇ ਢੰਗ ਦੇ ਨਾਲ ਵਾਜਬ ਨਹੀਂ ਹੈ। ਜਿਹੜੇ ਅਰੇਂਜਮੈਂਟ ਕਰ ਰਹੇ ਸੀ ਉਹਨਾਂ ਨੂੰ ਵੀ ਇਸ ਪਾਸੇ ਜਿਹੜਾ ਪਹਿਲਾਂ ਹੀ ਧਿਆਨ ਦੇਣ ਦੀ ਵੱਡੀ ਜ਼ਰੂਰਤ ਸੀ ਕਿ ਉਹ ਪਹਿਲਾਂ ਹੀ ਇਨਫੋਰਮ ਕਰਦੇ ਕਿ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਆਉਣਾ ਅਤੇ ਕੋਈ ਰੁਕਾਵਟ ਜਿਹੜੀ ਹੈ ਰਸਤੇ ਦੇ ਵਿੱਚ ਨਹੀਂ ਆਉਣੀ ਚਾਹੀਦੀ। ਇਹ ਮੰਦਭਾਗੀ ਗੱਲ ਹੈ, ਇਹ ਨਹੀਂ ਹੋਣੀ ਚਾਹੀਦੀ ਸੀ। ਅਤੇ ਹਰ ਸਿੱਖ ਦਾ ਹੀ ਜਿਹੜਾ ਮਨ ਹੈ ਇਹੋ ਜਿਹੀਆਂ ਘਟਨਾਵਾਂ ਦੇ ਨਾਲ ਦੁਖਦਾ ਹੈ। ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੇ ਚਿੰਤਾ ਵਿਅਕਤ ਕੀਤੀ ਹੈ, ਮੈਂ ਸਮਝਦਾ ਹਰ ਸਿੱਖ ਹੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਾਨ ਸਨਮਾਨ ਨੂੰ ਜਦੋਂ ਢਾਹ ਲੱਗਦੀ ਹੈ ਤਾਂ ਚਿੰਤਿਤ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਹੁਤ ਸਾਰੇ ਮੈਂਬਰ ਸਾਹਿਬਾਨ ਔਰ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ 'ਤੇ ਆਏ ਹੋ। ਪਿਛਲੇ ਦਿਨੀ CM ਹਾਊਸ ਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪਾਵਨ ਸਰੂਪ ਪਾਲਕੀ ਸਾਹਿਬ ਦੇ ਵਿੱਚ ਗਿਆ, ਔਰ ਜਦੋਂ ਪਾਲਕੀ ਸਾਹਿਬ ਜਾ ਰਹੀ ਹੈ ਅਤੇ ਪਾਲਕੀ ਸਾਹਿਬ ਦੀ ਜਿਹੜੀ ਤਲਾਸ਼ੀ ਜਿਹੜੀ ਹੈ ਉਹ ਸਿਕਿਉਰਿਟੀ ਵਾਲੇ ਜਿਹੜੇ ਉੱਥੇ ਲੜਕੇ ਸੀ ਉਹਨਾਂ ਵੱਲੋਂ ਲਈ ਗਈ। ਇਹ ਮੰਦਭਾਗੀ ਗੱਲ ਹੈ, ਇਹ ਨਹੀਂ ਹੋਣੀ ਚਾਹੀਦੀ ਸੀ, ਕਿਉਂਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਸਰਵੋਪਰੀ ਸਰਵੋਪਰੀ ਇਸ਼ਟ ਨੇ। ਜਿੰਨਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਵੱਧ ਤੋਂ ਵੱਧ ਸਿੱਖ ਕਰ ਸਕਦਾ ਕਰਨਾ ਚਾਹੀਦਾ।
ਅਤੇ ਪਾਲਕੀ ਸਾਹਿਬ ਵਾਲੀ ਗੱਡੀ ਦੀ ਜਿਹੜੀ ਹੈ ਉਹ ਤਲਾਸ਼ੀ ਲੈਣੀ ਇਹ ਕਿਸੇ ਢੰਗ ਦੇ ਨਾਲ ਵਾਜਬ ਨਹੀਂ ਹੈ। ਜਿਹੜੇ ਅਰੇਂਜਮੈਂਟ ਕਰ ਰਹੇ ਸੀ ਉਹਨਾਂ ਨੂੰ ਵੀ ਇਸ ਪਾਸੇ ਜਿਹੜਾ ਪਹਿਲਾਂ ਹੀ ਧਿਆਨ ਦੇਣ ਦੀ ਵੱਡੀ ਜ਼ਰੂਰਤ ਸੀ ਕਿ ਉਹ ਪਹਿਲਾਂ ਹੀ ਇਨਫੋਰਮ ਕਰਦੇ ਕਿ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਆਉਣਾ ਅਤੇ ਕੋਈ ਰੁਕਾਵਟ ਜਿਹੜੀ ਹੈ ਰਸਤੇ ਦੇ ਵਿੱਚ ਨਹੀਂ ਆਉਣੀ ਚਾਹੀਦੀ। ਇਹ ਮੰਦਭਾਗੀ ਗੱਲ ਹੈ, ਇਹ ਨਹੀਂ ਹੋਣੀ ਚਾਹੀਦੀ ਸੀ। ਅਤੇ ਹਰ ਸਿੱਖ ਦਾ ਹੀ ਜਿਹੜਾ ਮਨ ਹੈ ਇਹੋ ਜਿਹੀਆਂ ਘਟਨਾਵਾਂ ਦੇ ਨਾਲ ਦੁਖਦਾ ਹੈ। ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੇ ਚਿੰਤਾ ਵਿਅਕਤ ਕੀਤੀ ਹੈ, ਮੈਂ ਸਮਝਦਾ ਹਰ ਸਿੱਖ ਹੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਾਨ ਸਨਮਾਨ ਨੂੰ ਜਦੋਂ ਢਾਹ ਲੱਗਦੀ ਹੈ ਤਾਂ ਚਿੰਤਿਤ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਹੁਤ ਸਾਰੇ ਮੈਂਬਰ ਸਾਹਿਬਾਨ ਔਰ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ 'ਤੇ ਆਏ ਹਨ। ਪਿਛਲੇ ਦਿਨੀ CM ਹਾਊਸ ਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪਾਵਨ ਸਰੂਪ ਪਾਲਕੀ ਸਾਹਿਬ ਦੇ ਵਿੱਚ ਗਿਆ, ਔਰ ਜਦੋਂ ਪਾਲਕੀ ਸਾਹਿਬ ਜਾ ਰਹੀ ਹੈ ਅਤੇ ਪਾਲਕੀ ਸਾਹਿਬ ਦੀ ਜਿਹੜੀ ਤਲਾਸ਼ੀ ਜਿਹੜੀ ਹੈ ਉਹ ਸਿਕਿਉਰਿਟੀ ਵਾਲੇ ਜਿਹੜੇ ਉੱਥੇ ਲੜਕੇ ਸੀ ਉਹਨਾਂ ਵੱਲੋਂ ਲਈ ਗਈ। ਇਹ ਮੰਦਭਾਗੀ ਗੱਲ ਹੈ, ਇਹ ਨਹੀਂ ਹੋਣੀ ਚਾਹੀਦੀ ਸੀ, ਕਿਉਂਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਸਰਵੋਪਰੀ ਇਸ਼ਟ ਨੇ। ਜਿੰਨਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਵੱਧ ਤੋਂ ਵੱਧ ਸਿੱਖ ਕਰ ਸਕਦਾ ਕਰਨਾ ਚਾਹੀਦਾ। ਅਤੇ ਪਾਲਕੀ ਸਾਹਿਬ ਵਾਲੀ ਗੱਡੀ ਦੀ ਜਿਹੜੀ ਹੈ ਉਹ ਤਲਾਸ਼ੀ ਲੈਣੀ ਇਹ ਕਿਸੇ ਢੰਗ ਦੇ ਨਾਲ ਵਾਜਬ ਨਹੀਂ ਹੈ। ਜਿਹੜੇ ਅਰੇਂਜਮੈਂਟ ਕਰ ਰਹੇ ਸੀ ਉਹਨਾਂ ਨੂੰ ਵੀ ਇਸ ਪਾਸੇ ਜਿਹੜਾ ਪਹਿਲਾਂ ਹੀ ਧਿਆਨ ਦੇਣ ਦੀ ਵੱਡੀ ਜ਼ਰੂਰਤ ਸੀ ਕਿ ਉਹ ਪਹਿਲਾਂ ਹੀ ਇਨਫੋਰਮ ਕਰਦੇ ਕਿ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਆਉਣਾ ਅਤੇ ਕੋਈ ਰੁਕਾਵਟ ਜਿਹੜੀ ਹੈ ਰਸਤੇ ਦੇ ਵਿੱਚ ਨਹੀਂ ਆਉਣੀ ਚਾਹੀਦੀ। ਇਹ ਮੰਦਭਾਗੀ ਗੱਲ ਹੈ, ਇਹ ਨਹੀਂ ਹੋਣੀ ਚਾਹੀਦੀ ਸੀ। ਅਤੇ ਹਰ ਸਿੱਖ ਦਾ ਹੀ ਜਿਹੜਾ ਮਨ ਹੈ ਇਹੋ ਜਿਹੀਆਂ ਘਟਨਾਵਾਂ ਦੇ ਨਾਲ ਦੁਖਦਾ ਹੈ। ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੇ ਚਿੰਤਾ ਵਿਅਕਤ ਕੀਤੀ ਹੈ, ਮੈਂ ਸਮਝਦਾ ਹਰ ਸਿੱਖ ਹੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਾਨ ਸਨਮਾਨ ਨੂੰ ਜਦੋਂ ਢਾਹ ਲੱਗਦੀ ਹੈ ਤਾਂ ਚਿੰਤਿਤ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਹੁਤ ਸਾਰੇ ਮੈਂਬਰ ਸਾਹਿਬਾਨ ਔਰ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ 'ਤੇ ਆਏ ਹਨ। ਪਿਛਲੇ ਦਿਨੀ CM ਹਾਊਸ ਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪਾਵਨ ਸਰੂਪ ਪਾਲਕੀ ਸਾਹਿਬ ਦੇ ਵਿੱਚ ਗਿਆ, ਔਰ ਜਦੋਂ ਪਾਲਕੀ ਸਾਹਿਬ ਜਾ ਰਹੀ ਹੈ ਅਤੇ ਪਾਲਕੀ ਸਾਹਿਬ ਦੀ ਜਿਹੜੀ ਤਲਾਸ਼ੀ ਜਿਹੜੀ ਹੈ ਉਹ ਸਿਕਿਉਰਿਟੀ ਵਾਲੇ ਜਿਹੜੇ ਉੱਥੇ ਲੜਕੇ ਸੀ ਉਹਨਾਂ ਵੱਲੋਂ ਲਈ ਗਈ। ਇਹ ਮੰਦਭਾਗੀ ਗੱਲ ਹੈ, ਇਹ ਨਹੀਂ ਹੋਣੀ ਚਾਹੀਦੀ ਸੀ, ਕਿਉਂਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਸਰਵੋਪਰੀ ਇਸ਼ਟ ਨੇ। ਜਿੰਨਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਵੱਧ ਤੋਂ ਵੱਧ ਸਿੱਖ ਕਰ ਸਕਦਾ ਕਰਨਾ ਚਾਹੀਦਾ। ਅਤੇ ਪਾਲਕੀ ਸਾਹਿਬ ਵਾਲੀ ਗੱਡੀ ਦੀ ਜਿਹੜੀ ਹੈ ਉਹ ਤਲਾਸ਼ੀ ਲੈਣੀ ਇਹ ਕਿਸੇ ਢੰਗ ਦੇ ਨਾਲ ਵਾਜਬ ਨਹੀਂ ਹੈ। ਜਿਹੜੇ ਅਰੇਂਜਮੈਂਟ ਕਰ ਰਹੇ ਸੀ ਉਹਨਾਂ ਨੂੰ ਵੀ ਇਸ ਪਾਸੇ ਜਿਹੜਾ ਪਹਿਲਾਂ ਹੀ ਧਿਆਨ ਦੇਣ ਦੀ ਵੱਡੀ ਜ਼ਰੂਰਤ ਸੀ ਕਿ ਉਹ ਪਹਿਲਾਂ ਹੀ ਇਨਫੋਰਮ ਕਰਦੇ ਕਿ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਆਉਣਾ ਅਤੇ ਕੋਈ ਰੁਕਾਵਟ ਜਿਹੜੀ ਹੈ ਰਸਤੇ ਦੇ ਵਿੱਚ ਨਹੀਂ ਆਉਣੀ ਚਾਹੀਦੀ। ਇਹ ਮੰਦਭਾਗੀ ਗੱਲ ਹੈ, ਇਹ ਨਹੀਂ ਹੋਣੀ ਚਾਹੀਦੀ ਸੀ। ਅਤੇ ਹਰ ਸਿੱਖ ਦਾ ਹੀ ਜਿਹੜਾ ਮਨ ਹੈ ਇਹੋ ਜਿਹੀਆਂ ਘਟਨਾਵਾਂ ਦੇ ਨਾਲ ਦੁਖਦਾ ਹੈ। ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੇ ਚਿੰਤਾ ਵਿਅਕਤ ਕੀਤੀ ਹੈ, ਮੈਂ ਸਮਝਦਾ ਹਰ ਸਿੱਖ ਹੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਾਨ ਸਨਮਾਨ ਨੂੰ ਜਦੋਂ ਢਾਹ ਲੱਗਦੀ ਹੈ ਤਾਂ ਚਿੰਤਿਤ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਹੁਤ ਸਾਰੇ ਮੈਂਬਰ ਸਾਹਿਬਾਨ ਔਰ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ 'ਤੇ ਆਏ ਹਨ। ਪਿਛਲੇ ਦਿਨੀ CM ਹਾਊਸ ਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪਾਵਨ ਸਰੂਪ ਪਾਲਕੀ ਸਾਹਿਬ ਦੇ ਵਿੱਚ ਗਿਆ, ਔਰ ਜਦੋਂ ਪਾਲਕੀ ਸਾਹਿਬ ਜਾ ਰਹੀ ਹੈ ਅਤੇ ਪਾਲਕੀ ਸਾਹਿਬ ਦੀ ਜਿਹੜੀ ਤਲਾਸ਼ੀ ਜਿਹੜੀ ਹੈ ਉਹ ਸਿਕਿਉਰਿਟੀ ਵਾਲੇ ਜਿਹੜੇ ਉੱਥੇ ਲੜਕੇ ਸੀ ਉਹਨਾਂ ਵੱਲੋਂ ਲਈ ਗਈ। ਇਹ ਮੰਦਭਾਗੀ ਗੱਲ ਹੈ, ਇਹ ਨਹੀਂ ਹੋਣੀ ਚਾਹੀਦੀ ਸੀ, ਕਿਉਂਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਸਰਵੋਪਰੀ ਇਸ਼ਟ ਨੇ। ਜਿੰਨਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਵੱਧ ਤੋਂ ਵੱਧ ਸਿੱਖ ਕਰ ਸਕਦਾ ਕਰਨਾ ਚਾਹੀਦਾ। ਅਤੇ ਪਾਲਕੀ ਸਾਹਿਬ ਵਾਲੀ ਗੱਡੀ ਦੀ ਜਿਹੜੀ ਹੈ ਉਹ ਤਲਾਸ਼ੀ ਲੈਣੀ ਇਹ ਕਿਸੇ ਢੰਗ ਦੇ ਨਾਲ ਵਾਜਬ ਨਹੀਂ ਹੈ। ਜਿਹੜੇ ਅਰੇਂਜਮੈਂਟ ਕਰ ਰਹੇ ਸੀ ਉਹਨਾਂ ਨੂੰ ਵੀ ਇਸ ਪਾਸੇ ਜਿਹੜਾ ਪਹਿਲਾਂ ਹੀ ਧਿਆਨ ਦੇਣ ਦੀ ਵੱਡੀ ਜ਼ਰੂਰਤ ਸੀ ਕਿ ਉਹ ਪਹਿਲਾਂ ਹੀ ਇਨਫੋਰਮ ਕਰਦੇ ਕਿ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਆਉਣਾ ਅਤੇ ਕੋਈ ਰੁਕਾਵਟ ਜਿਹੜੀ ਹੈ ਰਸਤੇ ਦੇ ਵਿੱਚ ਨਹੀਂ ਆਉਣੀ ਚਾਹੀਦੀ। ਇਹ ਮੰਦਭਾਗੀ ਗੱਲ ਹੈ, ਇਹ ਨਹੀਂ ਹੋਣੀ ਚਾਹੀਦੀ ਸੀ। ਅਤੇ ਹਰ ਸਿੱਖ ਦਾ ਹੀ ਜਿਹੜਾ ਮਨ ਹੈ ਇਹੋ ਜਿਹੀਆਂ ਘਟਨਾਵਾਂ ਦੇ ਨਾਲ ਦੁਖਦਾ ਹੈ।
जो श्रोमणी गुरुद्वारा प्रबंधक कमेटी के मैंबर ने चिंता व्यक्त की है। मैं समझदा हर सिख ही श्री गुरु ग्रंथ साहब जी के मान सम्मान में जो ढा लगती है कि चिंतित होंगे।